ਕਮਲਾ ਕੀ ਜਾ ਰਿਹਾ ਹੈਗਾ ਦੇਖ ਖੜ ਜਾਏ ਬਾਈ ਨੂੰ ਪੁੱਛੇ ਕੀ ਆ ਇਹ ਔਰ ਰੁਕੀ ਭਾਈ ਓਏ ਰੁਕੀ ਕੀ ਲਈ ਫਿਰਦਾ ਤੂੰ ਇਹ ਕੀ ਬਣਾਇਆ ਹੋਇਆ ਛੋਟੇ ਵੀਰ ਕਿਤੇ ਰੋਕ ਇੱਕ ਪਾਸੇ ਫਿਰ ਆਪਾਂ ਬੜੀ ਗੱਲ ਕਰੀਏ ਕੀ ਚੀਜ਼ ਆ ਇਹ ਟਰੈਕਟਰ ਦੀ ਸ਼ੇਪ ਜੀ ਲੱਗਦੀ ਆ ਦੇਖਦੇ ਆਪਾਂ ਕੀ ਆ ਰੋਕ ਲੋ ਕਿਤੇ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਇੱਥੇ ਰੋਕ ਲਾ चले नहीं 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 ठीक है वहां रोक ले ना ना ये बस ठीक है आज फिर गल कर लईए माड़ी देख लईए ਤੇ ਸਭ ਤੋਂ ਪਹਿਲਾਂ ਤਾਂ ਵੀਰ ਆਪਣਾ ਨਾਮ ਤੇ ਪਿੰਡ ਦੋ ਚੀਜ਼ਾਂ ਦੱਸਿਓ ਮੇਰਾ ਨਾਮ ਮਨਜੋਤ ਆ ਜੀ ਪਿੰਡ ਮੇਰਾ ਰੂੜਗੜ੍ਹ ਰਾੜਾ ਜੀ ਆਪਣੇ ਜਿਹੜੇ ਸਿਰਪੁਰ ਦੇ 4 ਕਿਲੋਮੀਟਰ ਇੱਧਰ ਸਾਈਡ ਤੇ ਪੈਂਦਾ ਠੀਕ ਹੈ ਇਹ ਰੋਡ ਕਿਹੜਾ ਰੋਡ ਆ ਇਹ ਮਰੇਕੋਟਲਾ ਰੋਡ ਆ ਜੀ ਆਪਣਾ ठीक है हाँ जी ਤੇ ਇਹ ਮਲੇਰਕੋਟਲਾ ਰੋਡ ਆ ਜਾਨੀ ਮਤਲਬ ਜਿਹਦੇ ਉੱਪਰ ਇਹ ਪਿੰਡ ਬਣਿਆ ਹੋਇਆ ਹਾਂ ਜੀ ਹਾਂ ਜੀ ਤੇ ਇਹ ਜਿਹੜੀ ਤੁਸੀਂ ਚੀਜ਼ ਬਣਾਈ ਹੈ ਇਹ ਕਿਵੇਂ ਤਿਆਰ ਕੀਤਾ ਇਹਨੂੰ ਕੀ ਕਹਿੰਦੇ ਹੋ ਟਰੈਕਟਰ ਵਾਂਗ ਲੱਗਦਾ ਦੇਖਣ ਦੇ ਵਿੱਚ ਕੀ ਹੈ ਹਾਂ ਜੀ ਮਿੰਨੀ ਟਰੈਕਟਰ ਜਿਵੇਂ ਆਪਾਂ ਛੋਟਾ ਟਰੈਕਟਰ ਕਹਿ ਸਕਦੇ ਆ ਅੱਛਾ ਛੋਟਾ ਟਰੈਕਟਰ ਆਗਾ ਹਾਂ ਜੀ ਤੇ ਇਹ ਮਨਜੋਤ ਬਣਾਉਣ ਦੇ ਲਈ ਕਿਵੇਂ ਆਪ ਬਣਾਇਆ ਜਾਂ ਕਿਸੇ ਦੀ ਹੈਲਪ ਲਈ ਆ ਕਿਵੇਂ ਬਣਾਇਆ ਗਿਆ ਹਾਂ ਜੀ ਆਪ ਹੀ ਬਣਾਇਆ ਜੀ ਸਾਰਾ ਦੇਸੀ ਜੁਗਾੜ ਆਪਣਾ ਘਰ ਵਿੱਚ ਹੀ ਤਿਆਰ ਕਰਿਆ ਗਿਆ ਅੱਛਾ ਹਾਂ ਜੀ ਤੇ ਘਰੇ ਦੇਸੀ ਜੁਗਾੜ ਤਿਆਰ ਕਰਿਆ ਗਿਆ ਹਾਂ ਜੀ ਤੇ ਇਹਦੇ ਚ ਇੰਜਨ ਕਾਹਦਾ ਲੱਗਿਆ ਹੋਇਆ ਇੰਜਨ ਇਹਦੇ ਚ ਮੋਟਰਸਾਈਕਲ ਦਾ ਹੀ TVS ਮੋਟਰਸਾਈਕਲ ਦਾ ਇੰਜਨ ਹੈ ਇਹਦੇ ਠੀਕ ਹੈ ਆ ਤਾਂ ਜਿਵੇਂ ਸਾਫਟ ਦੇ ਸਾਈਜ਼ ਵੀ ਖਰਾ ਦੀ ਹੈ ਹੈਲਪ ਲਈ ਹੈ ਜੀ ਅੱਛਾ ਤੇ ਜੇ ਇਹਦੇ ਚ ਜਿਹੜੇ ਪਾਰਟਸ ਲੱਗੇ ਨੇ ਹਿੱਸੇ ਅਲੱਗ-ਅਲੱਗ ਚੀਜ਼ਾਂ ਦੇ ਵੀ ਉਹ ਕਿਵੇਂ ਆ ਜਿਵੇਂ ਮੂਹਰਲੇ ਅੱਗੇ ਵਾਲੇ ਟਾਇਰ ਨੇ ਇਹ ਜਿਹੜੇ ਉਹਦੇ ਲੱਗੇ ਹੋਏ ਨੇ ਇਹ ਮੂਹਰੇ ਹੀ ਆਪਣੇ ਐਕਟਿਵਾ ਦੇ ਨੇ ਅੱਛਾ ਆਪਣੇ ਜਿਹੜੇ ਮੂਹਰੇ 35010 ਆ ਜਾਂਦੇ ਜਿਹੜੇ ਨੰਬਰ ਦੇ 35010 ਦੇ ਹਾਂਜੀ ਤੇ ਪਿੱਛੇ ਬੁਲਟ ਦੇ ਆ ਜਾਂਦੇ 19 ਨੰਬਰ ਅੱਛਾ ਪਿਛਲੇ ਜਿਹੜੇ ਟਾਇਰ ਨੇ ਉਹ ਬੁਲਟ ਦੇ ਲੱਗੇ ਹੋਏ ਨੇ 19 ਨੰਬਰ ਹਾਂਜੀ ਤੇ ਜੇ ਇਹਦੀ ਆਪਾਂ ਪਾਵਰ ਦੀ ਗੱਲ ਕਰੀਏ ਕਿੰਨਾ ਕੁ ਵਜਨ ਖਿੱਚ ਲੈਂਦਾ ਜਾਂ ਕਿੰਨੀ ਕੁ ਪਾਵਰ ਹੈਗੀ ਆ ਇੰਜਨ ਕਿਹੜਾ ਲੱਗਿਆ ਹੋਇਆ ਇਹਦੇ ਵਿੱਚ ਇੰਜਨ TVS 100 cc ਇੰਜਨ ਆ ਜੀ ਮੋਟਰਸਾਈਕਲ ਦਾ ਤੇ ਆਪਣਾ 4-5 ਕੁਆਂਟਲ ਵਜਨ ਖਿੱਚ ਲੈਂਦਾ ਜੀ ਬੜੇ ਆਰਾਮ ਨਾਲ ਜਿਵੇਂ ਆਮ ਆਪਾਂ ਮੋਟਰਸਾਈਕਲ ਰੇੜੀ ਤਿਆਰ ਕਰਦੇ ਜਾਨੀ ਉਹਨੂੰ ਇਹ ਖਿੱਚ ਲੈਂਦਾ ਹਾਂਜੀ ਆਰਾਮ ਨਾਲ ਠੀਕ ਹੈ ਹਾਂਜੀ ਤੇ ਇਹਦੇ ਉੱਤੇ ਖਰਚੇ ਦੀ ਜੇ ਆਪਾਂ ਗੱਲ ਕਰੀਏ ਤਾਂ ਕਿੰਨਾ ਕੁ ਹੋਇਆ ਆਪਣਾ ਖਰਚਾ ਹੀ ਇਹਦੇ 40,000 ਦੇ ਲਗਭਗ ਪੈਸੇ ਲੱਗ ਗਏ ਜੀ ਹਜੇ ਹੌਲੀ ਹਾਂਜੀ ਲੱਗੀ ਹੁੰਦੀ ਹਾਂਜੀ ਠੀਕ ਹੈ ਤੇ ਜੋ ਇਹਦਾ ਗੇਅਰ ਬਾਕਸ ਵਾਲਾ ਸਿਸਟਮ ਲਾਇਆ ਤੁਸੀਂ ਉਹ ਕਿਵੇਂ ਆ ਉਹ ਮਾੜਾ ਜਿਹਾ ਪਾਰਟਸ ਵਾਲਾ ਦੱਸੋ ਵੀ ਕਿਵੇਂ ਲੱਗਿਆ ਹੋਇਆ ਸਾਰਾ ਗੇਅਰ ਬਾਕਸ ਉਹ ਤਾਂ ਆਪਣਾ ਸਿੱਧਾ ਲਾਇਆ ਜੀ ਜਿਵੇਂ ਮੋਟਰਸਾਈਕਲ ਦੇ ਗੇਅਰ ਪੈਂਦੇ ਆ ਉਵੇਂ ਪੈਂਦੇ ਆ ਸਿੱਧੇ 4 ਗੇਅਰ ਆ ਜੀ ਸਿੱਧਾ ਸਰੀਆ ਵੈਲਡਿੰਗ ਕਰਕੇ ਉਹ ਅੱਗੇ ਜੌਂਡੀਅਰ ਵਾਂਗੂ ਹੱਥ ਲਵੇ ਲਾਇਆ ਹੈ ਗੇਅਰ ਠੀਕ ਹੈ ਹਾਂਜੀ ਹੱਥ ਲਵੇ ਠੀਕ ਆ ਤੇ ਫਿਰ ਇਹ ਸਟੀਅਰਿੰਗ ਕਿਹੜਾ ਲਾਇਆ ਹੈ ਤੁਸੀਂ ਇਹ ਕਿਵੇਂ ਕੀਤਾ ਹੋਏਗਾ ਇਹ ਸਟੀਅਰਿੰਗ ਮਰੂਤੀ ਗੱਡੀ ਦਾ ਜੀ ਆਪਣਾ ਠੀਕ ਹੈ ਹਾਂਜੀ ਮਰੂਤੀ ਗੱਡੀ ਵਾਲਾ ਸਟੀਅਰਿੰਗ ਲਾ ਕੇ ਹਾਂਜੀ ਮਰੂਤੀ ਗੱਡੀ ਦਾ ਮੁੜਨ ਚ ਕੋਈ ਦਿੱਕਤ ਨਹੀਂ ਨਾ ਜੀ ਕੋਈ ਦਿੱਕਤ ਨਹੀਂ ਅੱਛਾ ਤੇ ਜੇ ਆਪਾਂ ਕਹੀਏ ਵੀ ਇਹਦੀ ਸਪੀਡ ਦੀ ਗੱਲ ਕਰੀਏ ਕਿੰਨੀ ਕਿ ਸਪੀਡ ਤੇ ਚਲਾਉਣੀ ਹੋ ਤੁਸੀਂ ਇਹਨੂੰ ਸਪੀਡ ਜੀ 20-25 ਦੀ ਸਪੀਡ ਤੇ ਜਾਂਦਾ ਅੱਛਾ 20-25 ਦੀ ਸਪੀਡ ਤੇ ਚੱਲ ਜਾਂਦਾ ਹਾਂਜੀ ਉਹ ਸਪੀਡ ਬੰਨੀ ਹੋਈ ਹੈ ਜੀ ਉਹਦੇ ਕਰਕੇ ਵੀ ਜ਼ਿਆਦਾ ਨਾ ਚੱਲੇ ਹਾਂ ਇਹ ਤਾਂ ਸਟਾਰਟ ਕਰਾਂਗੇ ਮੇਰੇ ਕੇ ਨਹੀਂ ਮਾਰੋ ਤੇ ਮੈਂ ਬਾਈ ਨਾਲ ਬੈਠਦਾ ਕਮਲ ਤੁਸੀਂ ਚੱਲੋ ਮੋਟਰਸਾਈਕਲ ਲੈ ਕੇ ਹਨਾ ਮੈਂ ਬਾਈ ਨਾਲ ਬੈਠ ਕੇ ਆਉਣਾ ਤੇ ਆਪਾਂ ਉੱਥੇ ਚੱਲਦੇ ਆਂ ਕਰਦੇ ਆਂ ਗੱਲਬਾਤ ਸਾਰੀ ਉਸ ਮੈਂ ਜਾਂਦੇ ਗੱਲਬਾਤ ਕਰਦਾ ਹੁਣ ਇਹਨਾਂ ਨਾਲ ਤੇ ਚੱਲਦੇ ਆਂ ਆਪਾਂ ਚਲੋ ਹੌਲੀ ਤੇ ਇਹ ਮਤਲਬ ਬਣਾਉਣ ਦਾ ਆਪਣਾ ਕਿਵੇਂ ਸਬੱਬ ਬਣਿਆ ਸਾਰਾ ਇਹ ਪਹਿਲਾਂ ਤੋਂ ਆਪਾਂ ਨੂੰ ਸ਼ੌਕ ਸੀਗਾ ਜਿਵੇਂ ਆਪਣਾ ਵੱਡਾ ਟਰੈਕਟਰ ਹੁੰਦੇ ਆ ਠੀਕ ਹੈ ਜਿਵੇਂ ਆਪਣੇ ਵੱਡੇ ਟਰੈਕਟਰ ਨਿਕਲ ਹੀ ਫਿਰਦਾ ਕਿ ਆਪਾਂ ਕਿਉਂ ਨਹੀਂ ਆਪਾਂ ਵੀ ਛੋਟਾ ਬਣਾਈਏ ਕੁਝ ਨਵਾਂ ਕਰੀਏ ਠੀਕ ਹੈ ਜਿੰਨੇ ਕ ਆਪਣੇ ਲਵੇ ਪੈਸੇ ਹੈਗੇ ਆਗੇ ਘਰ ਦੇ ਹਾਲਾਤ ਦੇ ਹਿਸਾਬ ਨਾਲ ਤੇ ਆਪਾਂ ਟਰੈਕਟਰ ਬਣਾਉਣਾ ਤਾਂ ਹੈਗਾ ਵੀ ਪਰ ਛੋਟਾ ਵੀ ਦੇਖੋ ਤੁਸੀਂ ਹੁਣ ਮੇਰਾ ਮਿੱਤਰ ਕੈਮਰਾਮੈਨ ਕਮਲ ਇੱਕ ਰਾਉਂਡ ਲਾ ਕੇ ਦੇਖ ਰਿਹਾ ਹੈਗਾ ਕਿ ਇਹ ਕਿੰਨੀ ਸਪੀਡ ਨਾਲ ਦੌੜ ਰਿਹਾ ਤੁਸੀਂ ਦੇਖ ਸਕਦੇ ਹੋ ਬਿਲਕੁਲ ਇਸ ਟਾਈਮ ਕਮਲ ਉਹਦੀ ਟਰਾਈ ਡਰਾਈਵ ਲੈ ਰਿਹਾ ਤੁਹਾਡੇ ਸਾਹਮਣੇ ਓਏ ਹੌਲੀ ਵੀਰੇ ਹੌਲੀ ਰੋਕ ਲਾ ਮੇਰੇ ਉੱਤੇ ਨਾ ਚੜਾ ਦੀ ਹੌਲੀ ਇਹ ਟੈਸਟ ਡਰਾਈਵ ਲੈ ਕੇ ਆਇਆ ਜੀ ਕਮਲ ਤੇ ਉਹਨਾਂ ਨੇ ਬੰਦ ਕਰ ਲਿਆ ਇੰਜਨ ਤੇ ਤੁਸੀਂ ਦੇਖ ਸਕਦੇ ਹੋ ਵੀ ਵੈਸੇ ਵੀ ਜੱਚਦਾ ਪੂਰਾ ਹੈ ਨਾ ਪੂਰੀ ਟੌਰ ਬਣਦੀ ਆ ਤੁਸੀਂ ਵੈਸੇ ਘੁੰਮਣਾ ਫਿਰਨਾ ਵੀ ਚਾਹੋ ਤਾਂ ਵੀ ਗੇੜੀ ਰੂਟ ਲਈ ਵੀ ਵਧੀਆ ਸੰਦ ਆ ਜਿਹਨੂੰ ਆਪਾਂ ਕਹਿ ਸਕਦੇ ਇੱਕ ਗੇੜੀ ਰੂਟ ਵੀ ਵਧੀਆ ਢੰਗ ਨਾਲ ਤੁਸੀਂ ਲਾ ਸਕਦੇ ਹੋ ਇਹ ਚੀਜ਼ ਕੀ ਲੱਗੀ ਹੋਈ ਆ 에ਅਰ ਫਿਲਟਰ ਆਪਣਾ ਜਿਹੜਾ ਸਾਹ ਵਾਲਾ ਹੁੰਦਾ ਮੋਟਰਸਾਈਕਲ ਦਾ ਹਾਂਜੀ ਕਿ ਮਤਲਬ ਇਹਨੂੰ ਸਾਹ ਸੌਖਾ ਇੰਜਨ ਵਧੀਆ ਚੱਲੇ ਸਮੂਥਲੀ ਚੱਲੇ ਹਾਂਜੀ ਇੱਥੇ ਇਹਦਾ ਹੈਗਾ ਪੈਟਰੋਲ ਟੈਂਕ ਹਾਂਜੀ ਇੱਥੇ ਟੈਂਕੀ ਆ ਜੀ
ਇੱਕ ਟੈਂਕੀ ਕਿਹੜੀ ਉਹਦੀ ਲਾਈ ਹੋਈ ਆ, ਮੋਟਰਸਾਈਕਲ ਦੀ ਲੱਗੀ ਹੈ ਜਾਂ ਗੱਡੀ ਦੀ ਲੱਗੀ ਹੋਈ ਹੈ? ਨਾਂਜੀ ਨਾਂਜੀ ਇਹ ਸਕੂਟਰ ਦੀ ਲੱਗੀ ਆ। ਅੱਛਾ, ਸਕੂਟਰ ਦੀ ਟੈਂਕੀ ਲੱਗੀ। ਮਤਲਬ ਅਲੱਗ-ਅਲੱਗ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਅਲੱਗ-ਅਲੱਗ ਸਾਧਨਾਂ ਦੇ ਪੁਰਜੇ ਲੱਗੇ ਹੋਏ ਨੇ। ਹਾਂਜੀ ਤੇ ਹਾਂਜੀ ਉਹਨਾਂ ਤੋਂ ਇੱਕ ਹਾਈਬ੍ਰਿਡ ਇਹ ਚੀਜ਼ ਤਿਆਰ ਕੀਤੀ ਗਈ ਹੈ ਤੁਹਾਡੇ ਵੱਲੋਂ। ਹਾਂਜੀ। ਤੇ ਬਹੁਤ ਹੀ ਵਧੀਆ ਲੁੱਕ ਵੀ ਸੋਹਣੀ ਦਿੱਤੀ ਹੈ ਤੁਸੀਂ। ਹਮ। ਆਹ ਡਿਜ਼ਾਈਨ ਕਿੱਥੋਂ ਪ੍ਰੇਰਿਤ ਆ ਤੁਸੀਂ, ਇਹ ਕੀ ਤੋਂ ਮਤਲਬ ਦੇਖ ਕੇ ਬਣਾਇਆ ਇਹ ਵੀ ਆਹ ਮੈਂ ਬਣਾਉਣਾ ਚਾਹੀਦਾ, ਇਸ ਤਰ੍ਹਾਂ ਇਹਦੀ ਲੁੱਕ ਆਉਣੀ ਚਾਹੀਦੀ ਹੈ? ਇਹ ਜਿਵੇਂ ਆਪਣੇ ਵੱਡੇ ਟਰੈਕਟਰਾਂ ਦੇ ਨਹੀਂ ਲਾਉਂਦੇ ਜੀ ਅੱਗੇ ਨੂੰ ਕਰਕੇ ਹਾਂਜੀ, ਟਰੈਕਟਰ ਵੀ ਆ, ਇਹ ਹੁਣੀ ਲਾਇਆ ਇਹ 10 ਕੁ ਦਿਨ ਹੀ ਹੋਇਆ। ਬੈਂਪਰ ਦੀ ਗੱਲ ਕਰ ਰਹੇ ਵੀ ਬੈਂਪਰ ਤੁਸੀਂ ਉਸ ਤਰ੍ਹਾਂ ਹਾਂਜੀ ਉਸ ਤਰ੍ਹਾਂ ਬਣਾ ਕੇ ਲਾਇਆ ਵੀ। ਹਾਂਜੀ ਨਵੇਂ ਮਾਡਲ 'ਚ ਵੀ ਆ ਸਕੀ, ਇਹ ਬਚਾਉਂਦਾ ਵੀ ਹੈ ਤੇ ਲੁੱਕ ਨਵੀਂ ਬਣਦੀ ਹੈ, ਲੁੱਕ ਵੀ ਨਵੀਂ ਬਣਦੀ ਆ। ਹਾਂਜੀ ਯੂਨੀਕ ਲੁੱਕ ਬਣਦੀ ਹੈ। ਹਾਂਜੀ ਤੇ ਇਹ ਜਿਹੜੇ ਲਾਈਟਾਂ ਦੀ ਜਗਦੀਆਂ ਨੇ? ਹਾਂਜੀ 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 ਠੀਕ ਹੈ ਜੀ। ਇਹ ਵੀ LED ਲੱਗੀਆਂ ਲੱਗਦੀਆਂ? ਹਾਂਜੀ, LED ਲਾਈਟ ਲੱਗੀਆਂ ਹੋਈਆਂ ਨੇ ਇਹਦੀਆਂ। ਹਾਂਜੀ ਤੇ ਬਹੁਤ ਹੀ ਸੋਹਣੇ ਢੰਗ ਨਾਲ ਬਣਾਇਆ ਹੈ ਸਾਰਾ ਕੁਝ। ਤੇ ਇੱਧਰ ਜਿਹੜੀ ਸੀਟ ਲੱਗੀ ਹੋਈ ਆ, ਇਹ ਸੀਟ ਆਪਣੀ ਜਿਹੜੀ ਬਲੈਰੋ ਗੱਡੀ ਦੀ ਬੈਕ ਸੀਟ ਹੁੰਦੀ ਹੈ ਜੀ, ਉਹਦੀਆਂ ਕੱਟ ਕੇ 3 ਬਣਾਈਆਂ ਹੋਈਆਂ ਨੇ ਸੀਟਾਂ, ਉਦਾਂ ਕਰਕੇ ਲਈਆਂ ਨੇ। ਹਾਂਜੀ ਠੀਕ ਹੈ। ਇਹਦੇ 'ਚ ਵੀ ਜਾਨੀ ਮੋਡੀਫਿਕੇਸ਼ਨ ਕੀਤੀ ਹੈ ਤੁਸੀਂ? ਹਾਂਜੀ, ਵੱਡੀ ਹਾਂਜੀ। ਸੀਟ ਲੈ ਕੇ ਉਹ ਚੋਂ ਕੱਟ ਉਹ ਚੋਂ ਕੱਟ ਕੇ ਸੀਟਾਂ ਬਣਾ ਕੇ ਲਾਈਆਂ ਨੇ। ਠੀਕ ਹੈ। ਹਾਂਜੀ ਤੇ ਪਿੱਛੇ ਜੇ ਆਪਾਂ ਚੈਨ ਦੀ ਗੱਲ ਕਰੀਏ ਜਿਹੜੀ ਇਹਦੀ ਲੱਗੀ ਹੋਈ ਆ, ਉਹ ਹਾਂਜੀ। ਚੈਨ ਕਿਹੜੇ ਬਾਈਕ ਦੀ ਹੈਗੀ ਆ? ਉਹ ਬਾਈਕ ਉਹ ਦੀ ਆ? ਹਾਂਜੀ ਉਹ ਚੈਨ ਆਪਣੇ ਜਿਹੜਾ ਮੇਰੇ ਕੋਲ ਦੂਜਾ ਮੋਟਰਸਾਈਕਲ ਆ ਹੋਂਡਾ, ਉਹਦਾ ਚੈਨ ਸੈੱਟ ਕੱਢ ਕੇ ਇਹਦੇ ਵਿੱਚ ਲਾਇਆ ਗਿਆ ਜੀ। ਉਹਦੇ ਵਿੱਚ ਨਵਾਂ ਪਵਾਇਆ ਸੀ ਉਹਦਾ। ਹਾਂਜੀ ਪੁਰਾਣਾ ਇਹਦੇ ਵਿੱਚ ਲਾਤਾ। ਠੀਕ ਹੈ, ਠੀਕ ਹੈ। ਹਾਂਜੀ ਤੇ ਪਿੱਛੇ ਜਿਹੜੇ ਆ ਇੰਡੀਕੇਟਰ ਨੇ ਜਾਂ ਪਿੱਛੇ ਵਾਲੇ? ਹਾਂਜੀ ਹਾਂਜੀ ਇਹ ਸਾਰੇ ਪ੍ਰੋਪਰ ਚੱਲਦੇ ਆ ਜੀ ਇਹ। ਠੀਕ ਹੈ, ਸਾਰੇ ਫੰਕਸ਼ਨ ਕਰਦੇ ਆ। ਹਾਂਜੀ ਹਾਂਜੀ ਤੇ ਮਿਊਜ਼ਿਕ ਸਿਸਟਮ ਵੀ ਲੱਗਿਆ ਹੈ ਦੋਸਤੋ, ਉੱਪਰ ਦੇਖ ਸਕਦੇ ਹੋ ਤੁਸੀਂ। ਹਾਂਜੀ। ਉਹਦੇ ਜਿਵੇਂ ਆਮ ਟਰੈਕਟਰਾਂ ਦੇ ਬੈਕ ਗੇਅਰ ਹੁੰਦਾਗਾ, ਕਿ ਮੋਟਰਸਾਈਕਲ ਦਾ ਇੰਜਨ ਆ, ਮੋਟਰਸਾਈਕਲ ਦੇ ਇੰਜਨ 'ਚ ਤਾਂ ਬੈਕ ਗੇਅਰ ਨਹੀਂ ਹੁੰਦਾ। ਕੀ ਹਾਂਜੀ ਤੁਸੀਂ ਉਹਦਾ ਕੋਈ ਅਰੇਂਜ ਕੀਤਾ ਇਹਦੇ ਵਿੱਚ ਬੈਕ ਗੇਅਰ ਦਾ? ਹਾਂਜੀ ਕੀਤਾ ਵੀ, ਮੈਂ ਵੀ ਅਜੇ ਲਗਾਇਆ ਨਹੀਂ ਹੈਗਾ ਇਹਦੇ ਤੇ, ਆਪਾਂ ਕਰ ਰਹੇ ਹਾਂ ਜੀ। ਅੱਛਾ, ਜਾਨੀ ਲੱਗ ਜਾਊਗਾ। ਹਾਂਜੀ ਕੋਈ ਸਮਾਨ ਆਪਾਂ ਨੂੰ ਜਿਹੜਾ ਨਹੀਂ ਮਿਲ ਰਿਹਾ ਉਹਦੇ ਕਰਕੇ ਵੀ ਚੱਲ ਰਿਹਾ ਜੀ। ਅੱਛਾ, ਹਾਂਜੀ ਜਿਉਂ ਆਪਾਂ ਨੂੰ ਮਿਲੂ। ਹਾਂਜੀ ਜਦ ਮਿਲ ਗਿਆ ਤਾਂ ਲਗਾ ਦੋਗੇ? ਹਾਂਜੀ ਫਿਰ ਲਗਾ ਦਾਂਗੇ ਜੀ। ਠੀਕ ਹੈ, ਬੈਕ ਗੇਅਰ ਲੱਗ ਜਾਊਗਾ। ਹਾਂਜੀ ਬੈਕ। ਹੋਰ ਕਿਹੜੀ ਚੀਜ਼ ਦੀ ਕਮੀ ਮਹਿਸੂਸ ਹੁੰਦੀ ਹੈ ਤੁਹਾਨੂੰ ਇਹਦੇ ਵਿੱਚ ਹਲੇ ਕਰਨ ਵਾਲੀ, ਜਿਹੜੀ ਰਹਿੰਦੀ ਹੈ ਤੁਹਾਡੇ ਵੱਲੋਂ? ਇਹਦੇ ਵਿੱਚ ਕਮੀ ਤਾਂ ਜੀ ਇਦਾਂਗਾ ਵੀ ਹੁਣ ਇਹ ਜਿਵੇਂ 5-7 ਕੁਆਂਟਲ ਵਜਨ ਖਿੱਚਦਾ, ਵੀ ਇਦੋਂ ਬਾਅਦ ਇਹਦੇ ਵਿੱਚ ਆਟੋ ਦਾ ਇੰਜਨ ਫਿੱਟ ਕੀਤਾ ਜਾਵੇ ਵੀ ਇਹਦੇ 20-25 ਕੁਆਂਟਲ ਵਜਨ ਆਰਾਮ ਨਾਲ ਖਿੱਚ ਸਕੇ। ਤੇ ਛੋਟੀ ਇੰਜਨ ਵੱਡਾ ਹੋ ਜਾਵੇ ਥੋੜਾ। ਹਾਂਜੀ ਤੇ ਆਪਣੀ ਖੇਤੀ ਕਰਨ ਛੋਟੀ ਹਰਾ ਹੁਰਾ ਬੀਜਣ ਨੂੰ ਵੀ ਵਾਹਣ ਨੂੰ ਕੰਮ ਆ ਸਕੇ ਆਪਣੇ। ਹਾਂਜੀ ਛੋਟੇ ਹਲ। ਹਾਂਜੀ ਫਿਰ ਆਪਾਂ ਹੁਣ ਆਪਣਾ ਇਹ ਰੋਡ ਤੇ ਚੱਲਦਾ, ਫਿਰ ਆਪਣਾ ਖੇਤ 'ਚ ਵੀ ਚੱਲ ਸਕਦਾ ਜੀ ਤੇ ਆਪਾਂ ਇਹਦੇ ਆਟੋ ਦਾ ਇੰਜਨ ਫਿੱਟ ਕਰਦੇ ਹਾਂ। ਮਨਜੋਤ ਇੱਕ ਚੀਜ਼ ਮੈਨੂੰ ਇਹ ਦੱਸਿਓ ਵੀ ਤੁਹਾਡੀ ਐਜੂਕੇਸ਼ਨ ਬਾਰੇ ਜ਼ਰੂਰ ਦੱਸੋ। ਐਜੂਕੇਸ਼ਨ ਹੀ ਮੈਂ +2 ਪਾਸ ਕਰਕੇ ਦੁਬਾਰਾ ਬਰਨਾਲੇ ਆਪਣੇ IT ਕੀਤੀ ਆ 2 ਸਾਲ, ਨਾਲ ਵਰਕਸ਼ਾਪ ਤੇ ਕੰਮ ਕੀਤਾ ਜੀ 1.5-2 ਸਾਲ, ਤੇ ਹੁਣ ਟ੍ਰਾਈਐਂਟ ਦੇ ਵਿੱਚ ਜੌਬ ਕਰ ਰਹੇ। ਠੀਕ ਹੈ। ਹਾਂਜੀ। ਤੇ ਇਹ ਜਿਹੜਾ ਤੁਸੀਂ ਬਣਾਇਆ ਸੀਗਾ, ਇਹ ਵਰਕਸ਼ਾਪ ਤੇ ਕੰਮ ਕਰਨ ਦੌਰਾਨ ਬਣਾਇਆ? ਕਦੋਂ, ਕਿੰਨਾ ਸਮਾਂ ਹੋ ਗਿਆ ਇਹਨੂੰ ਬਣੇ ਨੂੰ? ਇਹਨੂੰ 1 ਸਾਲ ਹੋ ਗਿਆ ਜੀ ਸਮਾਂ ਮੈਨੂੰ। ਹਾਂਜੀ ਠੀਕ ਹੈ, 1 ਸਾਲ ਹੋ ਗਿਆ। ਮਤਲਬ ਉਸ ਟਾਈਮ ਵਰਕਸ਼ਾਪ ਤੇ ਸੀ? ਹਾਂਜੀ ਉਸ ਟਾਈਮ ਮੈਂ ਵਰਕਸ਼ਾਪ ਤੇ ਸੀ, ਉੱਥੇ ਨਾਲ ਪੜ੍ਹਾਈ ਕਰ ਰਿਹਾ ਸੀ, ਨਾਲ ਕੰਮ ਸਿੱਖ ਰਿਹਾ ਜੀ। ਦੇਖੋ ਇਹ ਬਹੁਤ ਵੱਡੀ ਗੱਲ ਆ ਕਿ ਕੰਮ ਦੇ ਨਾਲ ਇਹਨਾਂ ਨੇ ਵਰਕਸ਼ਾਪ ਤੇ ਕੰਮ ਕਰਨ ਦੇ ਦੌਰਾਨ ਸਮਾਂ ਕੱਢ ਕੇ ਇਹ ਚੀਜ਼ ਬਣਾਈ ਆ। ਤੇ ਇਹਦੇ ਉੱਪਰ ਇਹਨਾਂ ਨੇ ਲਗਭਗ ਪਹਿਲਾਂ ਦੱਸਿਆ ਹੀ ਹੈ ਕਿ 40,000 ਰੁਪਏ ਇਹਨਾਂ ਦਾ ਖਰਚਾ ਆ ਚੁੱਕਿਆ, ਤੇ 5-7 ਹਜ਼ਾਰ ਇਹ ਹੋਰ ਲੱਗ ਸਕਦਾ ਇਹਦੇ ਉੱਪਰ, ਇਹਨੂੰ ਹੋਰ ਵਧੀਆ ਲੁੱਕ ਦੇਣ ਦੇ ਲਈ। ਜੋ ਪਿਛਲੇ ਟਾਇਰਾਂ ਦੇ ਵਿੱਚ ਫਾਸਲਾ ਕਿੰਨਾ ਹੈਗਾ ਉਹ ਜੇ ਦੱਸਣਾ ਹੋਵੇ ਆਪਾਂ ਨੇ? ਅੱਛਾ ਜਿਹੜਾ ਇੱਕ ਟਾਇਰ ਤੋਂ ਟਾਇਰ। ਹਾਂਜੀ ਇਹ ਆਪਣੀ ਜਿਹੜੀ ਸਾਫਟ ਆ ਜੀ ਇਹਦੀ 4 ਫੁੱਟ ਦੀ ਆ ਜੀ। ਹਾਂਜੀ ਹਾਂਜੀ 4 ਫੁੱਟ ਦਾ ਗੈਪ ਆ। ਹਾਂਜੀ ਠੀਕ ਹੈ, 4 ਫੁੱਟ ਦਾ ਗੈਪ ਹੈ। ਹਾਂਜੀ ਮਤਲਬ ਵਧੀਆ ਸਪੇਸ ਹੈਗੀ ਆ ਬੈਠਣ ਦੇ ਲਈ, ਇੱਕ ਬੰਦਾ ਵਧੀਆ ਢੰਗ ਨਾਲ ਬੈਠ ਸਕਦਾ। ਸਾਈਡ ਤੇ 2 ਸੀਟਾਂ ਨੇਗੀਆਂ, ਦੋਨਾਂ ਸੀਟਾਂ ਦੇ ਉੱਪਰ ਵੀ ਬੰਦੇ 2 ਆਸਾਨੀ ਨਾਲ ਬੈਠ ਸਕਦੇ ਨੇ, ਕਹਿਣ ਦਾ ਭਾਵ ਇਹ ਹੈਗਾ। ਅੱਛਾ, ਇਹ ਜਿਹੜੀ 4 ਫੁੱਟ ਦੀ ਲੈਂਥ ਵਾਲਾ ਤੁਸੀਂ ਦੱਸਿਆ ਵੀ ਇਹ 4 ਫੁੱਟ ਹੀ ਕਿਉਂ ਰੱਖੀ ਹੈਗੀ, ਇਹਦਾ ਕੋਈ ਕਾਰਨ ਹੈ? ਹਾਂਜੀ ਹਾਂਜੀ ਇਹਦਾ ਕਾਰਨ ਆ, ਜਿਵੇਂ ਆਮ ਆਪਣੇ ਟਰੈਕਟਰ ਹੁੰਦੇ ਆ ਉਹ 6 ਫੁੱਟ ਤੇ ਚੜਾਈ ਹੁੰਦੀ ਹੈ ਜੀ ਉਹਨਾਂ ਦੀ, ਤੇ ਇਹ ਬੜੀ ਆਸਾਨੀ ਨਾਲ ਜਿਵੇਂ ਆਪਣੇ ਘਰਾਂ ਦੇ ਗੇਟ 4-4.25 ਫੁੱਟ ਹੁੰਦੇ ਨੇ, ਕਮਰੇ ਦੇ ਅੰਦਰ ਵੀ ਲੱਗ ਸਕਦਾ ਜੀ, ਜਿਵੇਂ ਕੋਈ ਘਰੇ ਬੜੀ ਆਸਾਨੀ ਨਾਲ ਜਾ ਸਕਦਾ। ਅੱਛਾ, ਇਹਨੂੰ ਮਤਲਬ ਅੰਦਰ ਪਾਰਕ ਕਰਨਾ, ਸਟੈਂਡ ਕਰਨਾ ਜਾਨੀ ਸੌਖਾ ਹੋ ਜਾਂਦਾ? ਹਾਂਜੀ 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 ਹਾਂਜੀ। ਠੀਕ ਹੈ। ਤੇ ਅੱਛਾ ਜੀ ਮਨਜੋਤ, ਜੇ ਕੋਈ ਹੋਰ ਕੋਈ ਇਹ ਬਣਵਾਉਣਾ ਚਾਹੁੰਦਾ ਹੋਵੇ ਤੁਹਾਡੇ ਤੋਂ, ਇਸ ਤਰ੍ਹਾਂ ਦੀ ਤੁਸੀਂ ਤਿਆਰ ਕਰ ਸਕਦੇ ਹੋ? ਹਾਂਜੀ ਹਾਂਜੀ ਜ਼ਰੂਰ ਬਣਾਵਾਂਗੇ। ਜੇ ਚਲੋ ਕਿਸੇ ਦਾ ਮਨ ਆ ਜਾਵੇ ਮੈਂ ਇਹੀ ਲੈਣਾ, ਫਿਰ ਕੀ ਕਰੋਗੇ ਤੁਸੀਂ? ਫਿਰ ਵੈਸੇ ਤਾਂ ਜੀ ਆਪਾਂ ਨੇ ਵੇਚਣਾ ਨਹੀਂ ਹੈਗਾ ਇਹ, ਕਿ ਆਪਾਂ ਆਪਣੇ ਘਰ ਖਾਤਰ ਹੀ ਰੱਖਿਆ ਕੰਮ ਕਰਨ, ਪਰ ਫਿਰ ਵੀ ਜੇ ਕਿਸੇ ਨੂੰ ਆਪਣੀ ਚੀਜ਼ ਬਣਾਈ ਹੋਈ ਵਧੀਆ ਲੱਗਦੀ ਆ ਤਾਂ ਆਪਾਂ ਕੋਈ ਗੱਲ ਨਹੀਂ ਸੇਲ ਕਰ ਦਾਂਗੇ, ਕੋਈ ਇਤਰਾਜ਼ ਨਹੀਂ ਹੈਗਾ। ਹਾਂਜੀ। ਤੇ ਮਤਲਬ ਜੇ ਇਹ ਕਿਸੇ ਨੇ ਲੈਣਾ ਹੋਵੇ ਤਾਂ ਲੈ ਸਕਦਾ। ਹਾਂਜੀ। ਜੇ ਕਿਸੇ ਨੇ ਇਸ ਤਰ੍ਹਾਂ ਦਾ ਤਿਆਰ ਕਰਵਾਉਣਾ ਹੋਇਆ ਤਾਂ ਤੁਸੀਂ ਇਸ ਨੌਜਵਾਨ ਨਾਲ, ਮਨਜੋਤ ਸਿੰਘ ਪਿੰਡ ਰੂੜਗੜ੍ਹ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਕੰਟੈਕਟ ਨੰਬਰ ਦੇਵਾਂਗੇ। ਤਾਂ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਹੋਵੇ ਕਿਸੇ ਨਵੇਂ ਯੰਗ ਯੂਥ ਦੇ ਵਿੱਚ, ਨੌਜਵਾਨ ਮੁੰਡਿਆਂ ਨੂੰ, ਕਿਸੇ ਨੂੰ ਕੋਈ ਜ਼ਰੂਰਤ ਹੋਵੇ, ਕਿਸੇ ਵੀ ਨੌਜਵਾਨ ਨੂੰ, ਯੁਵਾ ਨੂੰ, ਕਿ ਇਹ ਬਣਾਇਆ ਕਿਵੇਂ ਆ ਜਾਂ ਇਹਦੀ ਕਿਵੇਂ ਇਹਦੀ ਰੇਸ਼ੋ ਰੱਖਣੀ ਹੈ, ਪ੍ਰਪੋਰਸ਼ਨ ਕੀ ਆ, ਕਿੰਨੀ ਲੈਂਥ ਆ,
ਕਿਹੜੇ ਸਾਈਜ਼ ਦੇ ਜਿਹੜੇ ਇਹਦੇ ਲੱਗੇ ਹੋਏ ਨੇ ਪਾਰਟਸ ਉਹ ਕਿਵੇਂ ਲੈਣੇ ਨੇ, ਹਾਂਜੀ ਜਾਂ ਜੋ ਵੀ ਐਂਗਲ ਵਗੈਰਾ ਲੱਗੇ ਨੇ ਉਹਨਾਂ ਦਾ ਸਾਈਜ਼ ਕੀ ਆ, ਉਹਨਾਂ ਦੀ ਗੇਜ ਕੀ ਆ, ਉਹ ਸਾਰਾ ਕੁਝ ਤੁਸੀਂ ਮਨਜੋਤ ਨਾਲ ਗੱਲ ਕਰਕੇ ਇਹ ਤੋਂ ਜਾਣਕਾਰੀ ਲੈ ਸਕਦੇ ਹੋ। ਹਾਂਜੀ ਇਹਨਾਂ ਦਾ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਜਿਹੜੇ ਦੋਸਤ ਮਿੱਤਰ ਚੈਨਲ ਤੇ ਨਵੇਂ ਨੇ ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇੱਕ ਪਾਸੇ ਘੰਟੀ ਵਾਲਾ ਬਟਨ ਜਿਹੜਾ ਹੈਗਾ, ਜਿਹਨੂੰ ਬੈਲ ਦਾ ਬਟਨ ਕਹਿੰਦੇ ਆ, ਉਹ ਜ਼ਰੂਰ ਦਬੋ ਤਾਂ ਜੋ ਅਗਲੀ ਚੰਗੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਉਮੀਦ ਆ ਸਾਰੇ ਠੀਕ ਠਾਕ ਹੋ ਤੇ ਖੁਸ਼ੀ ਰਹੋ, ਰਸਦੇ ਵਸਦੇ ਰਹੋ, ਰੱਬ ਰਾਖਾ ਜੀ। ਠੀਕ ਆ।